ਗੱਲ ਦੋਸਤੋ ਮੈਂ ਹਾਂ ਜਸਵਿੰਦਰ ਪਾਲ ਚੈਨਸ਼ਨ ਪੰਜਾਬੀ ਤੁਹਾਡਾ ਸਵਾਗਤ ਹੈ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਆਈ ਹੈ ਦਿੱਲੀ ਤੋਂ ਜਿੱਥੇ ਕੇਜਰੀਵਾਲ ਸਰਕਾਰ ਨੇ 17 ਮਾਮਲਿਆਂ ਨੂੰ ਵਾਪਸ ਲੈਣ ਦਾ ਮਨਜ਼ੂਰੀ ਦੇ ਦਿੱਤੀ ਹੈ ਤਾਂ ਗੱਲ ਕੀਤੀ ਜਾਵੇ ਕਿਸਾਨ ਅੰਦੋਲਨ ਨੂੰ ਲੈ ਕੇ ਜਿਹੜੇ ਮਾਮਲੇ ਦਰਜ ਸਨ ਜਿਸ ਨੂੰ ਲੈ ਕੇ ਕਿਸਾਨ ਸੰਘਰਸ਼ ਕਰ ਰਹੇ ਸਨ ਕਿ ਇਹ ਮਾਮਲੇ ਪੂਰੇ ਵਾਪਸ ਹੋਣੇ ਚਾਹੀਦੇ ਅਤੇ ਕੇਂਦਰ ਸਰਕਾਰ ਨੇ ਵੀ ਮਨਜ਼ੂਰੀ ਦੇ ਦਿੱਤੀ ਸੀ ਉਸ ਤੋਂ ਬਾਅਦ ਦਿੱਲੀ ਸਰਕਾਰ ਕੋਲ ਇਹ ਫੈਸਲੇ ਆਏ ਸੀ ਕਿ 54 ਮਾਮਲੇ ਨੇ ਜੋ ਦਰਜ ਨੇ ਜਿਨ੍ਹਾਂ ਵਿੱਚੋਂ ਫਿਲਹਾਲ ਕੇਜਰੀਵਾਲ ਸਰਕਾਰ ਨੇ ਸਿਰਫ 17 ਕੇਸਾਂ ਨੂੰ ਵਾਪਸ ਲੈਣ ਦੀ ਮਨਜ਼ੂਰੀ ਦੇ ਦਿੱਤੀ ਹੈ। ਦੱਸ ਦਈਏ ਕਿਸਾਨ ਅੰਦੋਲਨ ਦੌਰਾਨ ਇਹ ਜਿਹੜੇ 2021 ਅਤੇ 22 ਦੇ ਜਿਹੜੇ ਮਾਮਲੇ ਸਨ 2020 ਦੇ ਮਾਮਲੇ ਸਨ ਉਹਨਾਂ ਵਿੱਚ ਕਿਸਾਨਾਂ ਦੇ ਖਿਲਾਫ ਜਿਹੜੇ ਮਾਮਲੇ ਦਰਜ ਕੀਤੇ ਗਏ ਸਨ ਉਹ 54 ਮਾਮਲੇ ਸਨ ਜਿਨ੍ਹਾਂ ਵਿੱਚੋਂ ਸਿਰਫ 17 ਮਾਮਲੇ ਹੀ ਵਾਪਸ ਹੋਣਗੇ ਜਿਨ੍ਹਾਂ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਜਿਸ ਵਿੱਚ ਲਾਲ ਕਿਲੇ ਦੇ ਪ੍ਰਦਰਸ਼ਨ ਨੂੰ ਲੈ ਕੇ ਮਾਮਲਾ ਹੈ ਅਤੇ ਟਰੈਕਟਰ ਉੱਤੇ 25 ਟਰੈਕਟਰ ਜਿਹੜੇ ਪਹੁੰਚੇ ਸਨ ਜਦੋਂ 26 ਜਨਵਰੀ 'ਤੇ ਟਰੈਕਟਰ ਮਾਰਚ ਕੱਢਿਆ ਸੀ ਕਿਸਾਨਾਂ ਨੇ ਉਦੋਂ ਵੀ ਕਿਸਾਨਾਂ 'ਤੇ ਮਾਮਲੇ ਦਰਜ ਹੋਏ ਸਨ ਅਤੇ ਕਾਫੀ ਕਿਸਾਨ ਗ੍ਰਿਫਤਾਰ ਵੀ ਕੀਤੇ ਗਏ ਸਨ ਜਿਨ੍ਹਾਂ ਵਿੱਚੋਂ 17 ਮਾਮਲੇ ਵਾਪਸ ਹੋ ਗਏ ਨੇ ਇਹੀ ਸਭ ਤੋਂ ਵੱਡੀ ਖਬਰ ਹੈ। ਫਿਲਹਾਲ ਕਿਸਾਨ ਅੰਦੋਲਨ ਤੋਂ ਕੀ ਇਹਦਾ ਰਿਐਕਸ਼ਨ ਹੈ ਸੰਯੁਕਤ ਕਿਸਾਨ ਮੋਰਚਾ ਜਿਹੜੇ 17 ਮਾਮਲੇ ਨੇ ਬਾਕੀ ਦੇ ਜਿਹੜੇ 54 ਜਿਹੜੇ ਦੂਸਰੇ ਮਾਮਲੇ ਜਿਨ੍ਹਾਂ 'ਚੋਂ ਰਹਿ ਗਏ ਨੇ ਕੁਛ ਮਾਮਲੇ ਉਹਨਾਂ ਬਾਰੇ ਕੀ ਪ੍ਰਤੀਕਰਮ ਆਉਂਦਾ ਇਹ ਫਿਲਹਾਲ ਇੰਤਜ਼ਾਰ ਦਾ ਮਾਮਲਾ ਹੈ। ਤੁਸੀਂ ਦੇਖਦੇ ਰਹੋ ਚੈਨਲ ਸ਼ਾਨ ਪੰਜਾਬੀ ਮਾਣ ਪੰਜਾਬ ਦਾ ਧੰਨਵਾਦ।